ਤੇ ਸਾਲ ਦੋ ਹੋ ਗਏ ਮੈਂ ਗਏ ਦੇ ਹੋਰ ਕਿੰਨਾ ਇਹ ਮੈਂ ਚਾਲ ਬਣਾ ਦਿੰਦਾ ਮੈਂ ਪੂਰਾ ਹੀ ਬੋਲਣਾ ਹੈ dois meninos. Dois. Aneh, gel buraya. Tinggal sudah.
ਉਹ ਲਿਆ ਕਰ ਬੱਤੀ ਆ ਮੇਰਾ ਕਰ ਮੇਰਾ ਕਰ ਚੁੱਕੇ ਯਾਰ ਸਿਲੰਡਰ ਨਹੀਂ ਆ ਬੱਤੀ ਮੋਬਾਈਲ ਦਾ ਨਹੀਂ ਪਤਾ ਲੱਗਾ ਕੋਈ ਬੰਦਾ ਆਇਆ ਭੇਜੂ ਹੈ ਹੁਣ ਪਤਾ ਨਹੀਂ ਹੈ ਕੋਈ ਗੰਦਾ ਜਿਹਾ ਕੈਂਚੀ ਹੈ पानी तो भी दो पहले Kita